ਖੀਰ ਖਾਣੀ ਤੇ ਸਾਰੇ ਜਣੇ ਕਹਿੰਦੇ ਦਹੀਂ ਲੈ ਕੇ ਆਓ ਤੇ ਫੇਰ ਜਿਹੜਾ ਖੀਰ ਖਾਵਾਂਗੇ। ਪਿੰਡ ਦੀ ਦੁਕਾਨ ਚ ਪਤਾ ਕੀਤਾ ਦਹੀਂ ਨਹੀਂ ਲੱਭਾ, ਹੁਣ ਚੱਲੇ ਹਾਂ ਬਾਜ਼ਾਰ ਉਸ ਦਹੀਂ ਲੈ ਕੇ ਆਉਂਦੇ ਹਾਂ। ਚਲੋ ਤੁਸੀਂ ਮੋਟਰਸਾਈਕਲ ਕਿਹੜੇ ਪੇ ਜਾਣਾ? ਇਹਨੇ ਪੰਜਾਵਾਂ ਤੇਲ ਖਾਣਾ, ਉਹਨੇ ਸੌ ਦਾ ਖਾ ਜਾਣਾ। ਅੱਛਾ, ਤੁਹਾਡਾ ਇਹਨੇ ਪੰਜਾਵਾਂ ਦਾ ਖਾਣਾ, ਉਹਨੇ ਸੌ ਦਾ ਖਾ ਲਿਆ। ਕੋਈ ਗੱਲ ਨਹੀਂ, ਇੱਥੇ ਠੰਡ ਲੱਗਣੀ, ਉੱਥੇ ਠੰਡ ਹੀ ਲੱਗਣੀ। ਜਾਣੇ ਹੋ ਜਾ ਤੇ ਰੱਖ ਸ਼ੀਸ਼ਾ। ਕਾਰ ਦੇ ਗਿੱਜੇ ਡਰਾਈਵਰ ਪੈਸੇ ਆ ਜਾਣਾ ਤੁਸੀਂ ਜੋਗੇ। ਚਲੋ ਫਿਰ ਠੀਕ ਹੈ, ਮੈਂ ਕਹਾਂ ਮੈਂ ਪੈਸੇ ਨਹੀਂ ਦੇਣੇ। ਅਗਲੇ ਦਿਨ ਆਉਂਦਾ, ਅਗਲੇ ਦਿਨ ਮੰਗਣਾ ਥੋੜ੍ਹਾ ਬਹੁਤ ਚੁੱਕੇ ਪੈਸੇ ਦਿੱਤੇ, ਕਹਿੰਦਾ ਤੈਨੂੰ ਪਤਾ ਇੱਥੇ ਪਏ ਹੁੰਦੇ ਨੇ। ਸੁਣਾ ਬਿਲੋ ਰਾਣੀ, ਬਿਲੋ ਰਾਣੀ ਨਾਲ ਮਿਲਿਓ, ਬਿਲੋ ਰਾਣੀ ਨਾਲ ਮਿਲਿਓ। ਤੁਹਾਨੂੰ ਵਾਪਸੀ ਚ ਮਿਲਾਵਾਂਗੇ। ਹਾਂ ਉਹ ਸਾਹਮਣੇ ਇੱਥੇ ਲੱਭੇਗਾ। ਕਿੰਨੇ ਦੋਸਤ ਦਾ ਖੜਨਾ ਸੀ? ਦਹੀਂ ਆ ਜੇ, ਕਿੰਨੇ ਰੁਪਏ ਕਿਲੋ ਹੈ? 160 ਕਿਲੋ ਇੱਕ ਆਪੀ ਉੱਤਰ ਕੇ ਪਾ ਕਰ ਜੰਮਿਆ। ਚਾਚਾ ਹੋਰੀ ਕਹਿੰਦੇ ਆਪੀ ਲਿਆਉਣਾ ਜੰਮਿਆ, ਸਹੀ ਹੋ ਯਾਰ ਵੈਸੇ। ਹੈਲੋ ਖਾਲਸ ਲਿਓ ਸਹੀ ਹੈ ਦਹੀਂ? ਠੀਕ ਹੀ ਹੈ ਜਾਂ ਠੀਕ ਹੈ? ਸਾਡੇ ਕਿਲੋ ਦਹੀਂ ਲੱਭ ਜਾਂਦੇ, 100 ਦਾ ਕਿਲੋ ਦਹੀਂ ਲੱਗਦਾ, ਦੁੱਧ ਵੀ 80 ਰੁਪਏ ਕਿਲੋ ਲੱਭ ਜਾਣਾ। ਇੱਥੇ ਦੁੱਧ ਵੀ 120 ਰੁਪਏ ਕਿਲੋ ਹੈ, 130 ਰੁਪਏ, 120 ਰੁਪਏ। ਵੇਖ ਕੇ ਧਿਆਨ ਨਾਲ ਤੁਸੀਂ ਕਾਰ ਦੇ ਗਿੱਜੇ ਹੋ ਨਾ, ਤਾਂ ਕਹਿੰਦਾ ਧਿਆਨ ਨਾਲ। ਚਾਚੂ ਹੋਰਾਂ 2 ਸਾਲ ਹੋ ਗਏ ਕਾਰ ਚਲਾਉਂਦੇ ਆ, ਕੈਨੇਡਾ ਬਾ ਛੋਟਾ ਹੈ ਨਾ, ਆਵਾਮ ਦਹੀਂ ਠੀਕ ਕਰਨੀ ਸਾਹਮਣੇ। ਦਹੀਂ ਆ ਗਿਆ, ਦਹੀਂ ਆ ਗਿਆ, ਦਹੀਂ ਆ ਗਿਆ, ਦਹੀਂ ਆ ਗਿਆ, ਦਹੀਂ ਆ ਗਿਆ। ਅਸੀਂ ਜਾਣਾ ਖੀਰ ਦਾ ਵੱਡਾ ਤਸਲਾ ਭਰ ਕੇ ਪਕਾਇਆ ਸੀ, ਪੂਰੇ ਮਹੱਲੇ 'ਚ ਵੀ ਸਾਰਿਆਂ ਘਰ ਕੱਲੀਏ, ਅਤੇ ਹਲੇ ਵੀ ਭਰਿਆ ਦਾ ਭਰਿਆ ਜੇ, ਰਾਤੀ ਵੀ ਸਾਰਿਆਂ ਖਾਧੀ ਸੀ, ਹੁਣ ਵੀ ਖਾਣ ਲੱਗਿਆ, ਮਿਸਤਰੀਆਂ ਨੂੰ ਦੇਣ ਲੱਗੇ ਹਾਂ, ਫਿਰ ਵੀ ਭਰਿਆ ਦਾ ਭਰਿਆ ਰਹਿਣਾ, ਕਿਉਂਕਿ ਥੋੜ੍ਹੇ ਥੋੜ੍ਹੇ ਦਿੰਦੇ ਹਾਂ ਨਾ। ਆਹ ਵੇਖੋ ਇਹ ਤਸਲਾ ਜੀ, ਥੱਲੇ ਚੈੱਕ ਕਰੋ ਮਾਸ਼ਾਅੱਲਾ ਕਿੰਨੀ ਵੱਡੀ ਪਈ। ਮਾਸ਼ਾਅੱਲਾ ਕਹਿ ਰਹੇ ਹੋ ਭਾਈ, ਅੱਗੇ ਮੁੱਕ ਨਾ ਜਾਏ, ਅਸੀਂ ਇਹ ਪੂਰਾ ਹਫ਼ਤਾ ਕੱਢਣਾ ਇਹਦੇ ਨਾਲ, ਰੋਟੀ ਖਾਣੀ ਕਰਨੀ। ਮੈਂ ਆ ਕੇ ਖੀਰ ਖਾਣਾ, ਪਹਿਲਾਂ ਤੁਹਾਨੂੰ ਮਜ਼ਾ ਕੋਠੇ ਵਾਹਵਾਂ ਕਿੰਨੇ ਕਿੰਨੇ ਬਣ ਗਏ ਨੇ। ਅਸਲਾਮੁਅਲੈਕੁਮ, ਕੀ ਹਾਲ? ਠੀਕ ਠਾਕ ਤੇ ਨਹੀਂ? ਪਾਣੀ ਸੇ ਪਾਣੀ ਭਰਾਈ, ਮੈਂ ਇੱਕ ਮਿੰਟ ਕੋਠੇ 'ਚ ਵਖਾ ਲਾਂ ਤੁਹਾਨੂੰ। ਅਸਲਾਮ ਅਲੈਕੁਮ, ਬੋਲ ਇੱਥੇ ਮੂੰਹ ਵੱਜ ਚੱਲਾ ਸੀ ਮੇਰਾ, ਜਿੱਡੀ ਕੰਧ ਹੋਵੇ ਨਾ ਓਡੀ ਓਡੀ ਸਾਰੀਆਂ ਕੰਧਾਂ ਕਰਨੀਆਂ ਨੇ, ਅਤੇ ਇਨਸ਼ਾਲਾ ਇਨਸ਼ਾਲਾ ਅੱਜ ਰਹਿਣਾ ਸਾਰੀਆਂ ਕੰਧਾਂ ਹੋ ਜਾਣਗੀਆਂ ਇਨਸ਼ਾਲਾ, ਅੱਜ ਨਹੀਂ ਤਾਂ ਕੱਲ੍ਹ ਹੋ ਜਾਣਗੀਆਂ। ਹੈ ਭਾਮੀਨ, ਘਾਟੇ ਤੇ ਜਾਣੀ ਤਾਂ ਦਿਹਾੜੀ, ਮਿਸਤਰੀਆਂ ਨੇ ਵੀ ਘਾਟੇ ਤੇ ਜਾਣਾ। ਇਹ ਜਿਹੜਾ ਕੰਮ ਇੱਕ ਦਿਨ ਜਿਉਣਾ, ਪੰਜ ਦਿਨਾਂ ਜਿਉਣਾ, ਜੇ ਮੈਂ ਲੱਗ ਗਿਆ ਨਾ, ਮੈਂ ਕਰਨਾ ਨਾ, ਮੈਂ ਕਰਨ ਦੇਣਾ। ਨਹੀਂ ਭਾਈ ਇੱਕ ਦਿਹਾੜੀ ਲਵਾ ਦਿਓ, ਬੰਦਾ ਨੀ ਸਾਨੂੰ ਲੱਭ ਰਿਹਾ। ਹਾਂਜੀ, ਤੇ ਕੱਲ ਤੋਂ ਅਸੀਂ ਤਰਤੀਬ ਕਰ ਲਾਂ, ਨਾਲ ਆਪਣੀ ਵੀਡੀਓ ਬਣਾਉਣੀ ਜੇ ਫਿਰ। ਠੀਕ ਹੈ ਭਾਜੀ, ਪੈਗਾਮ ਭਾਵੇਂ ਥੋੜਾ ਹੋਏ, ਦਿਹਾੜੀ ਮੈਂ ਸ਼ਾਮੀ ਲੈਣੀ ਹੈ। ਦਿਹਾੜੀ ਤੁਹਾਨੂੰ ਇਨਸ਼ਾਅੱਲਾ 350 ਰੁਪਏ ਮੋਟਾ ਮਿਲੇ, 350 ਕਰ ਲਈ, ਹਾਂ 450 ਜਿੰਨਾ ਤੁਸੀਂ ਲੈਂਦੇ ਹੋ, ਮੈਂ ਤਾਂ 700 ਲੈਣਾ, ਤੇ ਮੈਂ 800 ਲੈਣੀ ਹੈ। ਚਲੋ 800 ਦੇ ਲੈ ਲਈ, ਹੈ 800 ਲੈ ਲਿਆ, ਤੇ ਮੈਂ ਫਿਰ ਕੰਮ ਤਾਂ ਦੱਸਿਆ, ਨਾਲ ਆਪਣਾ ਕੰਮ ਵੀ ਕਰਨਾ। ਠੀਕ ਹੈ, ਫਿਰ ਤੁਹਾਨੂੰ 250 ਰੁਪਏ, ਤੇ ਜੇ ਤੁਸੀਂ ਪਾਣੀ ਅੰਜ ਪੀਓ 1000 ਰੁਪਏ ਦਿਹਾੜੀ ਅੰਜ। ਨਾਲ ਘੁੱਟ ਵੀ ਬੜੀ ਆਉਣ ਦੇ ਨੀ, ਨਜ਼ਾਰਾ ਕਿਹੋ ਜਿਹਾ ਵਾਲਾ, ਸਾਰਾ ਕੁਛ ਲੱਭਦੇ। ਆਇਆ ਆਪਾਂ ਖੀਰ ਖਾਈਏ, ਖੀਰ ਖਾ ਕੇ ਮੈਂ ਥੋੜ੍ਹਾ ਜਿਹਾ ਬਾਹਰ ਨਿਕਲਿਆ ਹਾਂ, ਕਿਉਂਕਿ ਲੈਟ ਨਹੀਂ ਹੈ ਅਤੇ ਕਾਰ ਸਰਵਿਸ ਨਹੀਂ ਹੋਣ ਡਈ,
ਜਦੋਂ ਦੇ ਉਤਲੇ ਕੋਠੇ ਬਣਾਉਣੇ ਸ਼ੁਰੂ ਹੋਏ ਨਾ, ਹੁਣ ਘਰ ਕਿਸੇ ਵੀ ਜਗ੍ਹਾ ਸਰਵਿਸ ਨਹੀਂ ਹੁੰਦੀ। ਵਾਪਸ ਘਰ ਜਾਣ ਡਿਆ ਤੇ ਚੈੱਕ ਕਰੋ ਮਾਸ਼ਾਅੱਲਾ ਕਿੱਡਾ ਪਿਆਰਾ ਘਰ ਲੱਗਿਆ ਸਾਡਾ। ਇਨਸ਼ਾਅੱਲਾ ਜਦੋਂ ਪਲਸਤਰ ਹੋਏਗਾ, ਰੰਗ ਸੰਗ ਹੋਏਗਾ, ਫਿਰ ਕਿੱਡਾ ਪਿਆਰਾ ਲੱਗੇਗਾ। ਅੱਲਾ ਪਾਕ ਦਾ ਸ਼ੁਕਰ, ਲੱਖ ਤੱਕ ਕਰੋੜ ਤਰਬਾਂ ਦੇ ਖਰਬਾਂ ਵਾਲੀ ਸ਼ੁਕਰ। ਸਹੀ ਗੱਲ, ਮੈਂ ਕਦੀ ਸੋਚਿਆ ਵੀ ਨਹੀਂ ਕਿ ਐਵੇਂ ਦਾ ਘਰ ਬਣੇਗਾ ਸਾਡਾ। ਮਾਸ਼ਾਅੱਲਾ ਮਾਸ਼ਾਅੱਲਾ ਕਿਉਂ ਭਾਈ ਆ ਸਾਰਿਆਂ ਨੇ, ਬਾਕੀ ਉੱਤੇ ਉਹ ਜਿਹੜਾ ਕੰਮ ਸ਼ਾਮ ਹੋਣ ਡਿਆ। ਮੈਂ ਘਰ ਆਇਆ ਵਾਂ ਤੇ ਮੈਨੂੰ ਚਿੜੀਆਂ ਦੀ ਆਵਾਜ਼ ਆਉਂਦੀ, ਚੂ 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 ਚੂ। ਮੈਂ ਵੇਖਿਆ ਕਾਹਦੀ ਆਵਾਜ਼ ਆਉਣ ਡਈ, ਚਾਰੇ ਪਾਸੇ ਧਿਆਨ ਮਾਰਿਆ ਤੇ ਦਊ ਸਾਹਿਬ ਜਿਹੜੇ ਨਾ ਨਿੱਕੇ ਨਿੱਕੇ ਚੂਚੇ ਲਾ ਕੇ ਤੇ ਰੱਖ ਕੇ ਗਏ ਨੇ ਆਪਣੇ ਪਿੰਜਰੇ 'ਚ। ਵਾਹ ਮਾਸ਼ਾਅੱਲਾ ਕਿੱਡੇ ਸੋਹਣੇ ਨੇ। ਇਹ ਵੇਖੋ ਚੂਚੇ ਨੂੰ ਰੱਖ ਕੇ ਪਾਜਰਾ ਪਾ ਕੇ ਗਿਆ ਮੁੰਡਾ, ਕਿੱਡੇ ਸੋਹਣੇ ਲੱਗਦੇ ਪਏ। ਇਹ ਤਾਂ ਮੈਨੂੰ ਬਿਮਾਰ ਲੱਗਦਾ ਪਿਆ ਉਲਟਾ, ਇਹ ਜਿਹੜਾ ਨਾ ਇਹ ਮੈਨੂੰ ਬਿਮਾਰ ਲੱਗਦਾ ਪਿਆ ਅਤੇ ਬਾਕੀ ਜਿਹੜਾ ਸਹੀ ਨੇ। ਕਿੱਡੇ ਸੋਹਣੇ ਲੱਗਦੇ ਨੇ, ਦੌੜ ਲੈ ਭਾਵੇਂ ਆਪਣੀ ਵੀਡੀਓ ਵਾਸਤੇ ਲਿਓ ਤੇ ਮੈਂ ਆਪਣੀ ਵੀਡੀਓ ਵਿੱਚ ਵਾਰੀ ਆਉਣਾ ਤੁਹਾਨੂੰ। ਸਵਾ ਇੱਕ ਵਜੇ ਦਾ ਟਾਈਮ ਹੋ ਗਿਆ ਤੇ ਜਿਹੜੇ ਕਹਿਣੇ ਨੇ ਭਾਈ ਮੁਬਾਰਕ ਹੋਰਾਂ ਕਰ ਜਾਓ ਅਤੇ ਉਹਨਾਂ ਨੂੰ ਖੀਰ ਦੇ ਕੇ ਆਓ। ਕੱਲ੍ਹ ਉਹਨਾਂ ਕੋਲ ਪਤੀਲਾ ਲੈ ਕੇ ਆਇਆ ਹੈ ਨਾ, ਅਤੇ ਉਹ ਜਿਹੜੇ ਕਹਿੰਦੇ ਮੈਂ ਕਹਿੰਦਾ ਪਤੀਲਾ ਲੈ ਗਏ ਨੇ ਅਤੇ ਖੀਰ ਨਹੀਂ ਦੇ ਕੇ, ਉਹਨੇ ਕਹਿਣਾ ਤਾਂ ਨਹੀਂ ਪਰ ਫਿਰ ਵੀ ਖੀਰ ਤਾਂ ਦੇਣੀ ਹੈ ਨਾ, ਅਤੇ ਤਸਲਾ ਜਿਹਾ ਡੱਬਾ ਜਿਹਾ ਲੈ ਲਿਆ ਜੇ ਖੀਰ ਦਾ ਭਰ ਕੇ ਅਤੇ ਹੁਣ ਚੱਲੀ ਉਹਨਾਂ ਘਰ ਦੇਣ। ਮੈਂ ਖੀਰ ਦੇਣ ਚੱਲਾਂ ਮੋਟਰਸਾਈਕਲ 'ਤੇ, ਚਾਚੋ ਹੋਰੀ ਕਹਿੰਦੇ ਨੇ ਖਲੋ ਜਾ ਘਰ 'ਤੇ ਜਾਂਦੇ ਹਾਂ ਅਤੇ ਨਾਲੇ ਜਦੋਂ ਕੋਈ ਚੀਜ਼ ਖਾ ਪੀ ਕੇ ਆਉਂਦੇ ਹਾਂ ਬਾਹਰੋਂ ਭੁੱਖ ਲੱਗੀ ਅਤੇ ਖੀਰ ਹੀ ਖਾ ਲਓ। ਖੀਰ ਖਾਧੀ ਹੋਈ ਖੀਰ ਹੀ ਖਾਈ ਜਾਣੀ। ਚਲੋ ਫਿਰ ਜਲਦੀ ਕਰੋ ਪਾ ਬੋਟ ਚੱਲੀਏ। ਜਿਹੜੇ ਭਾਈ ਹੋਰਾਂ ਥੱਲੇ ਸਿਵਰੇਜ ਦੇ ਜਾਂ ਪਾਣੀ ਛਾਣੀ ਵਾਲੇ ਪੈਂਪ ਪਾਣੇ ਨੇ ਉਹ ਵੀ ਭਾਈ ਆਏ ਨੇ, ਇਹ ਵੀ ਪੈਂਪ ਪੈ ਗਿਆ ਇੱਥੇ। ਉਸ ਤੋਂ ਇਲਾਵਾ ਇੱਥੇ ਵਾਸ਼ਰੂਮ 'ਚ ਲੱਗੇ ਨੇ ਉਹ ਰੋਟੀਆਂ ਖਾਣੀ ਨੇ। ਵਾਹ ਹਾਂਜੀ ਮੈਂ ਭੁੱਖਾ ਬੜਾ, ਮੈਂ ਨਾਂ ਨਹੀਂ ਕਰਨੀ ਖਾ ਲਓ। ਇੱਧਰ ਜਿਹੜੀ ਉੱਤੇ ਮਮਟੀ ਬਣੀ ਹੈ ਨਾ ਉੱਥੋਂ ਖਿੜਕੀ ਵੀ ਰੱਖੀ ਜੇ ਤਾਂ ਕਿ ਇੱਥੇ ਲੋਸ਼ ਹੋ ਰਹੇ। ਬਾਈ ਮੁਬਾਰਕ ਹੋਰਾਂ ਘਰ ਚੱਲੇ ਤਾਂ ਹੈ ਹੀ ਆ ਅਤੇ ਸੋਚਿਆ ਜਿਹੜਾ ਤਸਲਾ ਜਾਏ ਨਾ ਵੀ ਡਿੱਗੀ 'ਚ ਰੱਖ ਲੈ ਜਾਈਏ। ਇੱਧਰ ਵੇਖੋ ਮੇਰੇ ਨਾਨੀ ਹੋਰਾਂ ਨੇ ਧੋ ਕੇ ਥੱਲੇ ਉਹ ਵੀ ਮਾਰ ਚੜਿਆ, ਪੋਚਾ ਵੀ ਮਾਰ ਚੜਿਆ ਤਸਲੇ। ਚਾਚੂ ਹੋਰਾਂ ਜਿਹੜੀ ਕਾਰ ਹੈ ਨਾ ਅਸੀਂ ਉਹ ਸਾਹਮਣੇ ਕਾਰ ਖਿਲਾੜੀ ਦੀਏ, ਇਹ ਸਾਡਾ ਘਰ ਅਤੇ ਤੂੰ ਸਿੱਧਾ ਸਾਹਮਣੇ ਉਹ ਸਾਹਮਣੇ ਕਾਰ। ਆਪਣੇ ਘਰ ਜਗ੍ਹਾ ਨਹੀਂ ਹੈ ਤਾਂ ਬਾਹਰ ਤਾਂ ਨਹੀਂ ਖਿਲਾਰਦੇ ਕਿਉਂਕਿ ਜਾਣੇ ਬੜੇ ਸ਼ਰਾਰਤੀ ਨੇ ਸਾਡੇ ਮੁਹੱਲੇ ਦੇ। ਆਹ ਵੇਖੋ ਇਹਨਾਂ ਦੇ ਘਰ ਜਗ੍ਹਾ ਖੁੱਲੀ ਹੈ ਨਾ, ਇਸ ਵਾਸਤੇ ਇੱਥੇ ਜਿਹੜਾ ਕਾਰ ਖਿਲਾੜੀ ਦੀ ਤੁਸੀਂ ਇਹ ਜਿਹੜਾ ਲਾਇਆ ਇਹ ਕੱਪੜਾ ਜਿਹਾ ਅਤੇ ਥੱਲੇ ਚੈੱਕ ਕਰੋ ਕਾਰ ਦੀ ਹਾਲਤ ਕੀ ਹੋਈ ਪਈ ਹੈ। ਓਏ ਹੋਏ ਜਿੱਦਣ ਅਸੀਂ ਖਿਲਾਰ ਸੀ ਉਹਦੇ ਸਿਹਤ ਵਾਹੀ ਸੀ। ਚਾਚੂ ਹੋਰਾਂ ਨੇ ਕੱਪੜਾ ਵੀ ਮਾਰਿਆ ਪਰ ਨਹੀਂ ਗੱਲ ਬਣੀ, ਇਹ ਆਖਿਆ 150-200 ਦੇਣੇ ਹੀ ਪੈਣੇ। ਆਹ ਵੇਖੋ ਇੱਥੇ ਖਲੋਤੀ ਨੂੰ ਕਿਸੇ ਨੇ ਮਾਰ ਛੜੀ ਲਕੀਰ ਨਾ ਕਰੋ ਇਹਨੇ ਖਤਮ ਹੋਣੇ ਨਹੀਂ ਨਾ ਹੁਣ ਖਤਮ ਹੋਣੀ ਵੱਜੀ ਘਰ ਦੇਣਾ ਖੇਲੋ ਇਹ ਚੀਜ਼ ਨਾ ਵੱਜੀ ਯਾਰ। ਇੱਥੇ ਖਿਲਾੜੀ ਸੀ ਕੋਈ ਆਉਣਾ ਨਾ ਪੰਗਾ ਲੈ, ਇੱਥੇ ਖਲੋਤੀ ਨੂੰ ਚੀਟ ਮਾਰ ਗਿਆ। ਵੱਜੀਆਂ ਨੇ ਇਹ ਵੀ ਵੱਜੀਆਂ ਨੇ, ਹੋਰ ਧਿਆਨ ਮਾਰਦੇ ਮੇਰੇ ਖਿਆਲ ਨਾਲ ਕੋਈ ਆਉਣਾ ਲੱਗਾ ਰਿਹਾ ਹੈ। ਇੱਧਰ ਚੈੱਕ ਕਰਨ ਡਿਆ ਨਹੀਂ ਵੱਜੀਆਂ ਇੱਧਰ। ਆਹ ਵੇਖੋ ਪਰਸ ਮਾਰਿਆ ਵੀ ਨਹੀਂ ਮਾਰਦਾ, ਨਹੀਂ ਡੂੰਘੀਆਂ ਵੱਜੀਆਂ ਮਾਰੀਆਂ, ਲੋਹੇ ਦੀ ਚੀਜ਼ ਮਾਰੀ ਕਿਸੇ ਨੇ। ਕੈਡਾ ਭਾਅ ਜਿਹੜਾ ਨਾ ਬੋਰੀ ਲੈ ਕੇ ਚੱਲੇ ਨੇ ਭਾਈ ਜ਼ਬੈਰ ਦੇ ਨਾ ਭਰਾ ਦੇ ਦਿਨ ਰੱਖਣੇ ਨੇ ਵਿਆਹ ਵਾਸਤੇ ਅਤੇ ਇਸ ਵਾਸਤੇ ਜਿਹੜਾ ਦਿਨ ਰੱਖਣ ਚੱਲੇ ਨੇ ਕੈਡ ਵਿੱਚ। ਕਾਰ 'ਤੇ ਕਿਸੇ ਚੀਟਾਂ ਮਾਰੀਆਂ, ਕੀ ਹੋਇਆ ਦੋ ਤਿੰਨ ਚੀਟਾਂ ਮਾਰ ਛੜੀਆਂ ਕਾਰ 'ਚ ਪਹਿਲੇ ਸਾਈਡ 'ਚ। ਕੱਪੜਾ ਦਿੱਤਾ ਸੀ ਪਤਾ ਨਹੀਂ ਜਿਹੜਾ ਨਾ 6-7 ਤਰੀਕ ਨੂੰ ਤੇਰੇ ਦਾ ਵਿਆਹ ਹੈ ਨਨੀ ਕਾ, ਇਹਨਾਂ 10,000 ਨੂੰ ਫਿਰ ਅੱਗੇ ਪਿੱਛੇ ਰਖਾਇਓ ਉਹਨਾਂ ਨੂੰ ਕਿਉਂ ਨਾਲ ਜਿਹੜਾ ਵੀ ਕੰਮ ਕਰਨਾ ਹੈ ਸਾਨੂੰ ਦੱਸਣ ਤੋਂ ਬਗੈਰ ਨਹੀਂ ਕਰਨਾ ਸੀ ਵੀਡੀਓ ਬਣਾਉਣੀ ਹੈ ਠੀਕ ਹੈ ਨਾ। ਉਹਨੂੰ ਕਿਉਂ ਮਸਾਜ ਲਾਉਣੀ ਅਸੀਂ ਆਪੇ ਲਿਆ ਕੇ ਲਾਵਾਂਗੇ, ਜਿਹੜਾ ਕੰਮ ਕਰਨਾ ਅਸੀਂ ਆਪੇ ਕਰਾਂਗੇ। ਉਹ ਯਾਰ ਠੀਕ ਹੈ ਠੀਕ ਹੈ ਠੀਕ ਹੈ ਮੈਂ ਤੁਰ ਜਾਣਾ ਹੀ ਧਿਆਨ ਨਾਲ ਚਮਚ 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 ਚੱਲ ਸਹੀ ਹੋ ਗਿਆ ਚੱਲ ਅੱਲਾ। ਹੈਲੋ ਕਾਰ ਦੀ LCD ਵੀ ਖਰਾਬ ਹੋ ਗਈ ਜਵੇ, ਉਦੋਂ ਨਾਲ ਖਿਲਾ ਰਹੀ ਬਿਲਕੁਲ ਸਹੀ ਤੇ ਹੁਣ ਵੇਖੋ ਸਾਰੇ ਲਕੀਰਾਂ ਵਿੱਚ ਆਉਣ ਡਈਆਂ। ਕੀਮੇ ਵਾਲਾ ਬਰਗਰ ਖਾਓਗੇ? ਚਾਚੂ ਹੋਰੀ ਜਿੱਦਣ ਦੇ ਆਏ ਨਾ ਮੈਂ 2 ਵਾਰੀ ਲੈ ਕੇ ਆਵਾਂ ਉਸ ਦੁਕਾਨ 'ਚ ਕੀਮੇ ਵਾਲੇ ਬਰਗਰ ਵਾਲੇ 'ਚ ਜਿਹੜੇ ਮਤਲਬ ਸਹੀ ਮਜ਼ੇਦਾਰ ਬਣਾਉਂਦੇ ਨੇ। 2 ਵਾਰ ਜਾਣਾ ਬਰਗਰ ਵਾਲੇ ਚਾਚੂ ਦੁਕਾਨ 'ਚ ਨਹੀਂ ਸਨ ਅਤੇ ਅੱਜ 3ਵਾਰੀ ਚੱਲੇ ਹਾਂ ਅਤੇ ਅੱਜ ਪਤਾ ਨਹੀਂ ਤੁਹਾਡੀ ਕਿਸਮਤ ਜੇ ਹੋਇਆ ਤੇ ਅੱਜ ਬਹਿ ਜਾਵਾਂਗੇ ਉੱਥੇ ਜਨਾ ਹੋਇਆ। ਇੱਥੇ ਖਿਲਾ ਰਹੇ ਬਰਗਰ ਵਾਲੇ ਕੋਲ ਮੈਨੂੰ ਲੱਗਦਾ ਅੱਜ ਵੀ ਕੋਈ ਨਹੀਂ, ਮੈਨੂੰ ਆਪੇ ਲੱਗਦਾ ਪਿਆ ਜੀ ਕੋਈ ਨਹੀਂ ਫੇਰ ਕੋਈ ਨੀ ਯਾਰ ਦੋ ਕੀਮੇ ਵਾਲੇ ਨਾ ਹਾਂ ਕੀਮੇ ਵਾਲੇ ਤੇ ਨਾਲ ਵਿੱਚ ਆਂਡਾ ਵੀ ਲਾਣਾ ਭਾਈ ਆ
ਫਿਰ ਅਸੀਂ ਆਉਂਦੇ ਆ ਤੇ ਫਿਰ ਲਾਇਓ ਅਸੀਂ 5 ਮਿੰਟਾਂ ਚ ਆ ਜਾਂਦੇ ਆ ਉਹਦੇ ਲੇਟ ਹੋ ਗਈ ਠੰਡੇ ਹੋ ਜਾਣਗੇ 2 ਮਿੰਟ ਠਹਿਰਦੇ ਅਸੀਂ ਆਵਾਂਗੇ ਫਿਰ ਲਾਈ ਸਮਾਨ ਤਿਆਰ ਰੱਖ ਜੀ ਬਸ ਆਏ ਆਖਰ ਅਸੀਂ ਆਣਾ ਫਿਰ ਲਾਵਾਂਗੇ ਇਕੱਠੇ ਬਹਿ ਕੇ ਮੈਂ ਜਿੰਨੀ ਵਾਰੀ ਆਇਆ ਚਾਚੋ ਜੀ ਹੁੰਦੇ ਨੇ ਬਰਗਰ ਖਾ ਕੇ ਜਾਂਦਾ ਵਾਂ ਇਹ ਚਾਚੋ ਜੀ ਨਾਲ ਆਏ ਨੇ ਤੇ ਬਰਗਰ ਵਾਲਾ ਚਾਚੋ ਦੁਕਾਨੇ ਵਾਰਦਾ ਹੀ ਨਹੀਂ ਆ ਵੇਖ ਕੇ ਵੇਖ ਕੇ ਆ ਬੰਦੇ ਮਾਰੂ ਟਾਈਮ ਹੈ ਇੱਕ ਹੁੰਦਾ ਨਾ ਲੋ ਟਾਈਮ ਆ ਲੋ ਟਾਈਮ ਨਹੀਂ ਬੰਦੇ ਮਾਰੂ ਟਾਈਮ ਸਾਡੇ ਪਾਸੇ ਵੀ ਨਿਊ ਚੌਧਰੀ ਆ ਗਏ ਨੇ ਬੰਦੇ ਮਾਰ ਉਹਨਾਂ ਦਾ ਨਾਂ ਰੱਖਿਆ ਲੋਕਾਂ ਨੇ ਬੰਦੇ ਮਾਰ ਟਾਈਮ ਵੀ ਉਹ ਤੇ ਇੱਕ ਦਿਨ ਕਿਸੇ ਨੇ ਨੈਟ ਤੇ ਚੜਾਇਆ ਸੀ ਉਹ ਫਕੀਰ ਬਾਈ ਦੇ ਕਰੀਬ ਨਾ ਦਰਖਤ ਤੇ ਚੜ ਗਿਆ ਸੀ ਉਹ ਕਿਸੇ ਨੇ ਲਿਖ ਕੇ ਲਾਇਆ ਸੀ ਨਿਊ ਚੌਧਰੀ ਕਾ ਦਰਖਤ ਪਰ ਹਮਲਾ ਇਹਨੇ ਵਾਹ ਚੜਦਾ ਉਹ ਐਵੇਂ ਚਲਾ ਉਹ ਚਲਾਉਂਦਾ ਹੀ ਐਵੇਂ ਤੂੰ ਕੋ ਪੁੱਛਣ ਦਾ ਨਾਂ ਨਹੀਂ ਆ ਪੁੱਛਣ ਦਾ ਸਨਾ ਉਹਨੂੰ ਕੀ ਆਖਣਾ ਉਹ ਮਾਲਕ ਤਗੜੇ ਨੇ ਹੋਰ ਗੱਡੀ ਕੱਢ ਦਿੰਦੇ ਨੇ ਅਗਲੀ ਉੱਥੇ ਖਲੋਤੀ ਹੁੰਦੀ ਉਹ ਹੋਰ ਇੱਕ ਇੱਕ ਦਿਨ ਦੇ ਵਿੱਚ ਤਿੰਨ ਤਿੰਨ ਗੱਡੀਆਂ ਕੱਢੀ ਹੋਈਆਂ ਹੁੰਦੀਆਂ ਉਹਨਾਂ ਦੀਆਂ ਉਹ ਬੰਦੇ ਆਪਣਾ ਨਾ ਪੜੋ ਮਤਲਬ ਬਸ ਟਾਈਮ ਨਾਲ ਪੜਦੇ ਬਸ ਟਾਈਮ ਨਾਲ ਪੜਦੇ ਭਾਵੇਂ ਬੰਦੇ ਆਪਣਾ ਨਾ ਪੜੋ ਬੰਦੇ ਭਾਵੇਂ ਆਪਣਾ ਨਾ ਬੰਦੇ ਹੋਰ ਨਾ ਆਪਣਾ ਤੇ ਤਾਂ ਪੜਾ ਦੇ ਉਹ ਮੁੱਦੇ ਸ਼ੁਰੂ ਵੀ ਕਦੀ ਹੋਈ ਹੈ ਇੱਕ ਵਾਰੀ ਇੱਕ ਦੋ ਹਾਦਸੇ ਤੇ ਉਹਨਾਂ ਦੇ ਮਾਮੂਲ ਹੈ ਉਹਨਾਂ ਦਾ ਨਾਸ਼ਤਾ ਹੈ ਬਾਈ ਮੁਬਾਰਕ ਉਹਨਾਂ ਦੇ ਪਿੰਡ ਅਸੀਂ ਅੱਪਰ ਗਏ ਹਾਂ ਰੁੜ ਗਿਆ ਨਹੀਂ ਰੁੜ ਗਿਆ ਬਾਈ ਮੁਬਾਰਕ ਉਹਨਾਂ ਘਰ 'ਚ ਖੀਰ ਅਤੇ ਤਸਲਾ ਦੇ ਦਿਆ ਚੋੜੀ ਕਹਿੰਦੇ ਹਨ ਤੁਹਾਡੇ ਪਿੰਡ ਜਿੰਨੇ ਗੋਏ ਨੇ ਨਾ ਤੁਹਾਡੇ ਉੱਧਰ ਬੰਦਾ ਟਰੱਕ ਲਿਆਏ ਰਾਤ ਨੂੰ ਤਾਂ ਸਾਰੇ ਚੋਰੀ ਕਰਕੇ ਲਾਈਏ ਸੁਬਾਹ ਨੂੰ ਸਾਰੇ ਥਾਣੇ ਗਏ ਹੋਣ ਸਾਡੇ ਗੋਏ ਚੋਰੀ ਹੋ ਗਏ ਵੈਸੇ ਕੈਸੀ ਐਫ ਆਈ ਆਰ ਹੋਏ ਮੇਰੀਆਂ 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 ਸਤਾਰੀਆਂ ਮੇਰੀਆਂ 17 ਪਾਥੀਆਂ 2 ਟਕਲੇ ਗਵਾ ਲਏ ਕੋਈ ਕਹੇ ਮੇਰੇ 2000 ਪਾਥੀਆਂ ਹਨ ਕੋਈ ਕੋਈ ਪੂਰਾ ਐਸੇ ਸਾਈਡ ਤੇ ਲਾ ਲਿਓ ਜ਼ਾਲਮ ਡਰਦੇ ਕੱਲ ਹੀ ਤੁਹਾਡੇ ਕੋਲ ਮਜ਼ਦਾਰ ਬਣਦੇ ਕੋਈ ਨੀ ਇੱਕ ਦੋ ਵਾਰੀ ਬਣਾ ਹੋ ਗਿਆ ਹਾਂਜੀ ਫਿਰ ਜਾਤ ਆ ਜਾਏਗੀ ਪੁੱਠੇ ਸਿੱਧੇ ਬਣਾ ਖੜਿਆ ਕਰੋ ਮੈਂ ਤੈਨੂੰ ਜਾ ਸਿਖਾਉਣਾ ਵਾ ਖਿੱਚ ਖਿੱਚ ਕੰਨੂ ਫੜ ਕੇ ਖਿੱਚੂ ਰਾਣੂ ਹਾਂ ਇੰਜ ਹੁਣ ਕੰਨੂ ਫੜ ਕੇ ਪਰਾਂ ਨੂੰ ਖਿੱਚ ਕੋਈ ਗੱਲ ਨੀ ਬੋਲੇ ਕੀ ਹੋ ਜਾਏਗਾ ਖਰਾਬ ਹੋ ਜਾਏਗਾ ਇੱਕ ਹੈਂ ਬੁੱਧ ਬੋਤਾ ਨਹੀਂ ਹੋ ਜਾਏਗਾ ਨਾ ਤੇ ਖੈਰ ਅਸੀਂ ਸੋਚ ਲਈ ਮੈਂ ਇੱਕ ਮੈਂ ਖਾ ਲਿਆ ਸੀ ਡਰ ਕਿਤੇ ਨਾ ਬਣਾ ਦੇਖਾ ਲਿਆ ਹਾਏ ਕੰਡ ਲਿਆ ਹਾਏ ਕੰਡਾ ਮੈਂ ਚਾਰਾਂ ਉੱਤੇ ਆਹ ਵੇਖੀ ਇੱਧਰ ਵੇਖੀ ਤਾਂ ਕੋਈ ਗੱਲ ਨੀ ਛੋਟਾ ਪੈ ਗਿਆ ਮੈਂ ਹੀ ਖਾਣਾ ਆਵੇ ਇੱਕ ਹੱਥ ਨਾਲ ਮੈਂ ਕੈਮਰਾ ਵੀ ਫੜਿਆ ਵੇਖ ਲੈ ਇਸ ਤਰ੍ਹਾਂ ਅੰਡਾ ਕਦੀ ਨੀ ਤੁਲਾਇਆ ਹੋਏਗਾ ਹਾਂਜੀ ਗੱਲ ਨਾ ਕਦੇ ਆਪਣੇ ਹੱਥ ਦਾ ਪੀਪੜ ਕੇ ਖਾਧਾ ਜੀ ਹੈਂ ਮਜ਼ਦਾਰ ਗੁਜ਼ਾਰਾ ਜੀ ਬਰਗਰ ਜਿਹੜਾ ਬਣ ਕੇ ਆ ਗਿਆ ਜੀ ਅਤੇ ਖਾਓ ਜਿਵੇਂ ਦਾ ਵੀ ਹੈ ਨਾ ਮੁੰਡੇ ਤਾਰੀਫ ਕਰਕੇ ਜਾਣੀ ਜਾਣ ਲੱਗੇ ਅੱਗੋ ਤਾਂ ਬਣਾਏ ਜਹਾਜ਼ ਤਾਂ ਸਿੱਕੇ ਚਲੋ ਅਸੀਂ ਖਾਵਾਂ ਕਰਾਂਗੇ ਅਤੇ ਬੁਲਾ ਕੇ ਵੀ ਅਸੀਂ ਵੀ ਆਉਣਾ ਕਰਨਾ ਚਲੋ ਮੁੰਡੇ ਕੋਲ ਮਿਰਚਾਂ ਬੋਝੀਆਂ ਪੈ ਗਈਆਂ ਨੇ ਮੇਰੇ ਵਾਲੇ ਬਰਗਰ 'ਚ ਵੀ ਅਤੇ ਚਾਚੇ ਹੋਣਾਂ ਵਾਲੇ 'ਚ ਵੀ ਇਹ ਵੇਖੋ ਮਿਰਚਾਂ ਚਲ ਕੋਈ ਗੱਲ ਨਹੀਂ ਭਾਈ ਉਹਨਾਂ ਜਿਹੜੀ ਗਲਤੀ ਉਹਨਾਂ ਦੱਸ ਕੇ ਜਾਵਾਂਗੇ ਤਾਂ ਕਿ ਅੱਗੋ ਤਾਂ ਸਹੀ ਬਣਾਉਣ ਮੁੰਡੇ ਨੂੰ ਬਰਗਰ ਲਾਏ ਨੇ ਅਸੀਂ ਖਾਧੇ ਨੇ ਜਿਵੇਂ ਜਿਵੇਂ ਉਹ ਛੱਡੋ ਪਰਾਂ ਅਸੀਂ ਬਰਗਰ ਖਾਂਦੇ ਗਏ ਹਾਂ ਨਾਲ ਜਿਹੜਾ ਚਾਚੇ ਹੋਣੀ ਵੀ ਆ ਗਏ ਜੇ ਜ਼ਾਲਮੋ ਤੁਸੀਂ 2 ਮਿੰਟ ਪਹਿਲਾਂ ਨਹੀਂ ਆ ਸਕਦੇ ਇੱਥੇ ਜਿਹੜਾ ਕਿ ਪੈਂਪ ਲੱਗੇ ਹਨ ਵਾਸ਼ਰੂਮ 'ਚ ਸਾਰੇ ਥੱਲੇ ਨੱਪ ਗਏ ਨੇ ਵੇਖੋ ਵਾਹ ਪੱਕੇ ਕੰਮ ਜਿਹੜੀ ਕੱਪੜੇ ਧੋਣ ਵਾਲੀ ਮਸ਼ੀਨ ਨਾ ਇਹਦਾ ਚੱਕਰ ਨਹੀਂ ਘੁੰਮਦਾ ਅੱਜ ਚੈੱਕ ਕਰਵਾਈਏ ਭਾਈ ਕੋਲੋਂ ਅਤੇ ਮਸ਼ੀਨ ਦੇ ਵਿੱਚੋਂ ਐਂ ਨਿਕਲੇ ਜੇ ਚੱਕਰ ਦੇ ਵਿੱਚੋਂ ਰੁਪਏ ਰੁਪਏ ਦੇ ਠੀਪਰ ਅਤੇ 1 ਰੁਪਏ ਦਾ ਠੀਪਰ ਠੀਪਰ ਠੀਪਾ 5:15 ਵਜੇ ਦਾ ਟਾਈਮ ਹੋਣ ਡਿਆ ਅਤੇ ਅਸੀਂ ਜਿਹੜਾ ਇੱਥੇ ਦਰਬਾਰ ਦੇ ਪਿੱਛੇ ਆਏ ਖੁੱਲ੍ਹੀ ਜਗ੍ਹਾ 'ਚ ਦੌੜ ਨੂੰ ਜਾ ਸਕਾਉਣੀ ਕਾਰ ਦੀ ਅਤੇ ਦੌੜ ਕਾਰ ਕਿਵੇਂ ਸਿਖਾਈਏ ਚਲਾਈਏ ਕਿਵੇਂ ਜੋ ਵੀ ਹੈ ਨਾ ਦੌੜ ਚੈਨਲ 'ਚ ਵੇਖ ਲਓ ਦੋ ਸਾਬਰ ਬਲੋਗ ਦੇ ਨਾਲ ਦੌੜ ਚੈਨਲ ਵਾਲੇ ਅਤੇ ਹੁਣ ਅਸੀਂ ਚੱਲਣਾ ਘਰ ਅਤੇ ਘਰ ਜਾਂਦੀ ਫਿਰ ਮੈਂ ਚਲਾਵਾਂਗੇ ਗੱਡੀ ਬਾਈ ਅਬ ਤੁਮ ਚਲਾਓ ਜੇ ਬਾਈ ਪੱਤਰੀ ਹੈ ਤੁਸੀਂ ਤਾਂ ਭਾਈ ਬਣਾ ਲਿਆ ਜੇ ਪੁੱਤਰ ਚਲੋ ਅੱਜ ਕਹਿ ਲਾਉਣਾ ਮੇਰੇ ਪੁੱਤਰ ਹੁਣ ਤੂੰ ਚਲਾਓ ਠੀਕ ਹੈ ਚਾਚੂ ਜੀ ਹੋਰ ਕੋਈ ਆਡਰ ਲਾਓ ਅੱਗੇ ਤੁਸੀਂ ਵਹਾਓ ਤੁਸੀਂ ਅੱਗੇ ਵਹਾਓ
ਰਾਮ ਨਾਲ ਰਾਮ ਨਾਲ ਪੁਲੀ ਤੋਂ ਰਾਮ ਨਹੀਂ ਰਾਮ ਨਾਲ ਕਰ ਲਾਂਗੇ ਪੁਲੀ ਤੋਂ ਰਾਮ ਨਾਲ ਇਸ ਤਰ੍ਹਾਂ ਦੂਸਰਾ ਲਗਾ ਲੈਣਾ ਇਸ ਤਰ੍ਹਾਂ ਕਾਰ ਸਾਡੇ ਹਾਂਡੀ ਕੀ ਪੱਕਣ ਡੀ ਅੱਜ ਆਲੂ ਮਟਰ ਤੇ ਪਾਲਕ ਆਲੂ ਮਟਰ ਪਾਲਕ ਸ਼ਾਮ ਦਾ ਟਾਈਮ ਹੋ ਗਿਆ ਮਿਸਤਰੀ ਸਾਹਿਬ ਵੀ ਥੋੜ੍ਹੇ ਚੱਲੇ ਨੇ ਤੂੰ ਕਿਹੜਾ ਪੰਗੇ ਕਰਾਉਣੇ ਨਾ ਥੋੜ੍ਹੇ ਪੈਪ ਲਾਇਆ ਨਾ ਉੱਥੇ ਉੱਥੇ ਇੱਟਾਂ ਨਾ ਮਾਰ ਠੀਕ ਹੈ ਨਾ ਇਹ ਸਾਡਾ ਅੱਜ ਦਾ ਵਲੋਗ ਉਮੀਦ ਕਰਨਾ ਤੁਹਾਨੂੰ ਚੰਗਾ ਲੱਗਾ ਹੋਏਗਾ ਚੰਗਾ ਲੱਗਾ ਹੋਵੇ ਤਾਂ ਲਾਈਕ ਕਰੋ ਸ਼ੇਅਰ ਕਰੋ ਆਪਣੇ ਦੋਸਤਾਂ ਨਾਲ ਜਦ ਸਾਡਾ ਜ਼ੇਹਪਨ ਚੈਨਲ ਇਹਨੂੰ ਸਬਸਕ੍ਰਾਈਬ ਕਰੋ ਜ਼ਿੰਦਗੀ ਫੇਰ ਮਿਲਾਂਗੇ ਅਗਲੀ ਵੀਡੀਓ 'ਚ ਅੱਲਾ ਹਾਫਿਜ਼।